बुझी अख दा ज्ञान। रोशन ने अपनी डंगोरी अंदर लुकिया हुई तीन तहां खिंच के लंबियां कीतियां। डंगोरी नूं संबोधन किया, तेरे अंदर लुकी शक्ति का मैनू पता है। ते जेब चो रुमाल कढ के डंगोरी के सिरे ते लगी हुई टेबल टेनिस नुमा गोल गेंद साफ कीती। उन्हें इदां लग्या जिवें उह नींद चो उठ के अख दा डेला मल रहा होवे। रोशन सोचन लगा कि मैनू नींद आउंदी भी है। नींद नींद आउंदी किंज है? अखां मीट लैण नाल की नींद आउंदी है? खुलियां ते बंद पलकां दी तां मैनू लोड़ नहीं। जीवन तां बस एक सुपना है, एक अटुट सुपना, एक अनंत सुपना। इस अंतहीन सुपने दा जीवन तां लाजवाब है। डंगोरी दे सिरे ते लगे डेले नूं फिर संबोधन कीता। मेरी अखां दी लो अपनी चाननी दे करतब नाल मैनू चौंका दे। ते डंगोरी खब्बे सज्जे घुमाउंदा होया अगां तुर पिया। अजे सड़क पार करके बस स्टॉप वल जा ही रहा सी कि किसी औरत की आवाज कन्नी पई। वो किसी ने पूछ रही सी, भला दवाइयां दी दुकान किधर है? रोशन दे मुंह आप मुहारी निकल गया, बीबी तू दवाइयां दी दुकान दे एन सामने खड़ी है। औरत ने हैरान होके रोशन नूं झिझकते हुए पूछया, तैनू दींदा है? रोशन ने डंगोरी दे सिरे ते लगी गेंद हाथ नाल टोई ते जवाब दिता, बीबी मैं तैनू दवाइयां दी दुकान दा पता दसिया, जे गलत होवे तां फिर मेरे नाल गिला करें। औरत शर्मिंदी होके दवाइयां दी दुकान ते चो वड़ गई। रोशन हल्का जिहा मुस्कुराउंदा बस स्टॉप वल तुर पिया। झट कु मगरों बस आ गई ते अगले बूहे थाने रोशन बसे चढ़ गया। उन्हें झट ड्राइवर नूं शिकायत की, खान साहब अज तुसी पूरे 15 मिनट लेट हो। हाँ रोशन, अज ट्रैफिक ही बहुत सी ते तेरे बैठने लई कोई सीट भी खाली नहीं है। रोशन ने पोली जी मुस्कुराहट नाल जवाब दिता, कितने मैनू अपनी सीट ही ना दे देना, मैनू गड्डी चलाउणी नहीं आउंदी। सवारियां हसन लग पईआं। तीन सवारियां ने खड़ियां हो के अपनी सीट पेश कीती, पर रोशन ने स्वीकार करन तों ना कर दित्ती। छेती रोशन अपने स्टॉप ते सब नूं खुदा हाफिज़ कह के उतर गया। रोशन अजे कमाल दे घर दे वड्डे सारे बूहे ते लगी घंटी वल उंगली वधाई रिहा सी कि कमाल ने उहनूं, श्रीमान क्यों मेरे कन्न दे पर्दे घंटियां दी बेसुरी ते कुरखत आवाज़ नाल पाड़ दिओ, कहिंदिआं रोक लिया। रोशन उत्थे रुक गया। तमियां घंटी बदल लो, ऐसी घंटी लवाओ जिदे नाल मुहम्मद शरीफ खान साहिब पूछ वाले दी सितार दी रागणी छेड़े। अखां वाले हो, कन्नां दी निगाह बड़ी नियामत है। रोशन हसदा हसदा कमाल दे नाल ही अंदर वड़ गया। सोफे ते बैठन तों पहलां कमाल ने पुछया, चाह तां नहीं पीणी? रोशन सोफे ते बैठदा बैठदा फिर खड़ा हो गया, तू चाह ना पीण लई पहले ही कह दिता है, चाह तां नहीं पीणी? रोशन ने कमाल दे शब्द दोहरा के कहा। कमाल शर्मिंदा हो गया, माफी चाहना हजूर, चाह पियोगे? एक तां तेरे नाल गल करन वेले चेतन रहना पैंदा है। रोशन ने फिर हल्का जिहा हंस के कहा, भाई सावधानी वरतोंगे तां किन्नियां सारियां परेशानियां तों बच जाओगे, अखां वाले चेतन नहीं हुंदे। कमाल ने झुंझला के कहा, छड्ड, कोई वधिया जी गल सुणा, अज किन्ने बच्चियां नूं तूं ठीक टाइम दस्सिया? रोशन ने हाथ च फड़ी डंगोरी छू के कहा, हाँ बच्चे बहुत खुश होंदे आ जदों मैं उहनां नूं ठीक टाइम दसदा, फिर उह अपनियां घड़ियां मेरे दसे टाइम नाल मिला लैंदे आ। कमाल अज तां बस कमाल ही हो गई। एक औरत दवाइयां दी दुकान दे सामने खड़ी दवाइयां दी दुकान पुछ रही सी, मैं पता दस्सिया ते कुछ शर्मिंदी जी हो गई, कहिंदी होएगी ਇਹ ਵੇਲਾ ਵੀ ਆਉਣਾ ਸੀ, ਅੰਨਿਆਂ ਨੇ ਅੱਖਾਂ ਵਾਲਿਆਂ ਨੂੰ ਰਾਹ ਦੱਸਣਾ ਸੀ। ਕਮਾਲ ਨੇ ਜਵਾਬ ਦਿੱਤਾ, ਲੋਕ ਖੁਸ਼ਬੂ ਦੀ ਅੱਖ ਨਾਲ ਦਵਾਈਆਂ ਦੀ ਦੁਕਾਨ ਨਹੀਂ ਦੇਖਦੇ ਨਾ? ਰੋਸ਼ਨ ਨੇ ਕਿਹਾ, ਹਾਂ ਮੇਰੀਆਂ ਅੱਖਾਂ ਦੇ ਬੂਹੇ ਤਾਂ ਬੰਦ ਹੈ, ਪਰ ਨੱਕ ਦੀ ਸੁਰੰਗ ਸ਼ਹਿਜ਼ਾਦੀ ਹਰ ਸ਼ੈ ਦੀ ਮਹਿਕ ਸੁੰਘ ਕੇ ਮੇਰੇ ਦਿਮਾਗ ਮਹਿਲ ਦੇ ਤਖ਼ਤ ਤੇ ਬਿਠਾ ਦਿੰਦੀ ਹੈ। ਤੂੰ ਦੱਸ ਕਮਾਲ, ਤੇਰੀ ਮੈਡੀਕਲ ਰਿਪੋਰਟ ਕੀ ਕਹਿੰਦੀ ਹੈ? ਰਿਪੋਰਟ ਤਾਂ ਬਹੁਤੀ ਚੰਗੀ ਨਹੀਂ, कमाल ने जवाब दिता, पर मैं जीवन दे फलसफे बारे तेरा लैक्चर नहीं सुनना, चल अपना काम करिए। नावल दो तिहाई नूं आण पहुंचा है, जिन्नी छेती हुंदा है इहनूं पूरा करिए, तेरा पब्लिशर बार बार कॉलां कर रहा है। रोशन ने कहा, यार इस शब्दां दे शाहूकार नूं कह दे, शब्दां दे कारोबार च व्याज सचमुच हराम है, कहानियां दी सौदागरी च अन्ना दिल रूह दी उंगली फड़ के चलदा है, उहनूं हौली हौली चलण दिओ, चल आपां काम शुरू करिए। साडी असल पूंजी तां नॉवल है, इहनूं संभाल लैंदे आ। कमाल ने कागज़ ते पेन संभाले, लिखो। रोशन ने नावल लिखाउणा शुरू कीता। आओ अज आपां चीकीए जां भुख दा तजर्बा करिए,
ਗੁਸਲਖਾਨੇ 'ਚ ਲੱਗੀ ਪਾਣੀ ਦੀ ਟੂਟੀ 'ਚੋਂ ਡਿੱਗਦੇ ਤੁਪਕਿਆਂ ਦੀ ਟਿਪ ਟਿਪ ਵਿੱਚੋਂ ਰਾਗਣੀਆਂ ਲੱਭੀਏ, ਸਮੁੰਦਰੀ ਲਹਿਰਾਂ ਗਿਣਨਾ ਸ਼ੁਰੂ ਕਰੀਏ, ਫੈਜ਼ ਦੀ ਰੂਹ ਨਾਲ ਸੰਵਾਦ ਰਚਾਈਏ, ਪੱਥਰ 'ਚੋਂ ਰੱਬ ਕੈਦ ਕਰਕੇ ਉਹਨੂੰ ਮਾਰਕਸ ਤੇ ਲੈਨਿਨ ਦੀਆਂ ਥਿਉਰੀਆਂ ਸੁਣਾਈਏ। ਕਮਾਲ ਨੇ ਕਿਹਾ, ਤਾਰੇ ਕਿਉਂ ਨਾ ਗਿਣੀਏ? ਰੋਸ਼ਨ ਨੇ ਸਿਰ ਝਟਕ ਕੇ ਛੱਤ ਵੱਲ ਦੇਖਦੇ ਹੋਏ ਤਾਰੇ ਗਿਣਨੇ ਸ਼ੁਰੂ ਕੀਤੇ। ਤਾਰੇ ਗਿਣਨਾ ਤਾਂ ਮੁਹਾਵਰਾ ਹੈ, ਮੁਹਾਵਰਾ ਕਿਤੇ ਘੜਿਆ ਘੜਾਇਆ ਕਿੱਸਾ ਕਮਜ਼ੋਰ ਨਾ ਕਰ ਦੇ, ਇਹ ਨਹੀਂ ਵਰਤਣਾ। ਹਾਂ, ਇਹ ਲਿਖ ਕਲਾਸ਼ਨੀਕੋਵ ਤੋਂ ਪੁੱਛੀਏ, ਜਦੋਂ ਤੇਰੀ ਨਾਲੀ ਚੋਂ ਨਿਕਲੀ ਗੋਲੀ ਖੋਪਰੀ ਦੇ ਪਰ ਖੱਚੇ ਉਡਾਉਂਦੀ ਹੈ ਤਾਂ ਤੈਨੂੰ ਕਿੰਨਾ ਮਜ਼ਾ ਆਉਂਦਾ ਹੈ। ਆਓ ਚਿੱਟੀ ਕੰਧ ਤੇ ਪਏ ਲਹੂ ਦੇ ਛਿੱਟਿਆਂ ਨੂੰ ਪੁੱਛੀਏ, ਤੁਹਾਡਾ ਰੰਗ ਕੀ ਹੈ? ਕਮਾਲ ਨੇ ਵਾਧਾ ਕੀਤਾ, ਲਹੂ ਦਾ ਰੰਗ ਚਿੱਟਾ ਕਰੀਏ। ਰੋਸ਼ਨ ਨੇ ਫਿਰ ਕਿਹਾ, ਲਹੂ ਚਿੱਟਾ ਹੋਣਾ ਮੁਹਾਵਰਾ ਹੈ। ਹਾਂ, ਲਿਖ ਲਹੂ ਨੂੰ ਰੰਗਹੀਣ ਮਹਿਕ ਵੀ ਹੋਣਾ ਸਵਾਦ ਰਹਿਤ ਬਣਾ ਦਈਏ। ਕਮਾਲ ਨੇ ਚੁੰਝਲਾ ਕੇ ਪੁੱਛਿਆ, ਮੈਂ ਹਮੇਸ਼ਾ ਸੋਚਦਾ ਤੂੰ ਰੰਗ ਤਾਂ ਕਦੇ ਦੇਖੇ ਨਹੀਂ, ਰੰਗਾਂ 'ਚ ਫਰਕ ਕਿਵੇਂ ਕਰ ਲੈਂਦਾ? ਰੰਗਾਂ ਦੀ ਤਸ਼ਬੀਹ ਵਰਤ ਕਿਵੇਂ ਲੈਣਾ? ਰੋਸ਼ਨ ਦੇ ਮੱਥੇ ਤੇ ਸੁੱਕੜੀਆਂ ਜਿਹੀਆਂ ਲਕੀਰਾਂ ਉੱਭਰਨ ਲੱਗੀਆਂ। ਮੈਂ ਰੰਗ ਮਹਿਸੂਸ ਕਰਦਾ, ਸਿਰਫ ਰੱਬ ਹੀ ਸੈਂਸਾਂ ਦੀ ਪਕੜ 'ਚ ਨਹੀਂ ਹੈ। ਤਾਂ ਅੱਜ ਤੂੰ ਮੁਕਸਦ ਨਦੀਮ ਪੜ੍ਹ ਕੇ ਆਇਆ? ਕਮਾਲ ਨੇ ਜੇਤੂ ਅੰਦਾਜ਼ 'ਚ ਸ਼ਾਇਰੀ ਸੰਬੰਧੀ ਆਪਣਾ ਅਧਿਐਨ ਪ੍ਰਗਟ ਕੀਤਾ। ਨਹੀਂ, ਸੁਣ ਕੇ ਆਇਆ, ਮੈਂ ਪੜ੍ਹ ਕਿੱਥੇ ਸਕਣਾ? ਕਮਾਲ ਫਿਰ ਸ਼ਰਮਿੰਦਾ ਹੋ ਕੇ ਬੋਲਿਆ, ਅੱਛਾ ਯਾਰ, ਇਹ ਪੜ੍ਹਨਾ ਸੁਣਨਾ ਛੱਡ, ਅੱਗੇ ਲਿਖਾ। ਇਸ ਸ਼ਰਤ ਤੇ ਕਿ ਤੂੰ ਮੇਰੇ ਖਿਆਲਾਂ ਦੇ ਸਮੁੰਦਰ 'ਚ ਮੇਰੀਆਂ ਸੋਚਾਂ ਦੇ ਤਰਦੇ ਜਾਂਦੇ ਜਹਾਜ਼ ਦੇ ਲੰਗਰ ਨਹੀਂ ਸੁੱਟੇਗਾ। ਕਮਾਲ ਨੇ ਕਿਹਾ, ਨਹੀਂ ਸੁੱਟਦਾ, ਤੇ ਗੁਣਗੁਣਾਉਣ ਲੱਗਾ, ਯੇ ਵਾਦਾ ਰਹਾ ਯੇ ਵਾਦਾ ਰਹਾ। ਅਜੇ ਰੋਸ਼ਨ ਆਪਣੇ ਖਿਆਲ ਜਮ੍ਹਾਂ ਕਰ ਹੀ ਰਿਹਾ ਸੀ ਕਿ ਕਮਾਲ ਦੇ ਪੇਟ 'ਚ ਸੂਲ ਉੱਠਿਆ। ਉਹਦੀ ਚੁੱਪ ਨੇ ਰੋਸ਼ਨ ਨੂੰ ਅਹਿਸਾਸ ਕਰਵਾਇਆ ਕਿ ਕਮਾਲ ਤਕਲੀਫ 'ਚ ਸੀ। ਕਮਾਲ ਨੇ ਢਿੱਡ ਫੜ ਕੇ ਕਿਹਾ, ਯਾਰ ਕੋਸ਼ਿਸ਼ ਤਾਂ ਬਹੁਤ ਕਰਦਾ ਵੀ ਇਸ ਕੰਬਖਤ ਕੈਂਸਰ ਦੇ ਫੋੜੇ ਦੀ ਪੀੜ ਮਹਿਬੂਬ ਦੇ ਵਿਛੋੜੇ ਦੇ ਦਰਦ 'ਚ ਬਦਲਦੇ ਹਾਂ, ਪਰ ਕੰਬਖਤ ਵਿਛੋੜਾ ਤੇ ਮਿਲਾਪ ਸ਼ਾਇਰੀ 'ਚ ਹੀ ਚੰਗੇ ਲੱਗਦੇ ਆ। ਇਹ ਜ਼ਾਲਮ ਚਿੱਟੀ ਸੁਨਹਿਰੀ ਵਾਲਾਂ ਵਾਲੀ ਫਰੰਗਣ ਕਾਸਟ੍ਰਿਕ ਕਾਰਸੀਨੋਮਾ ਆਪਣੇ ਨਹੁੰਆਂ ਨਾਲ ਅੰਤੜੀਆਂ ਨੋਚਦੀ ਆ ਤਾਂ ਬਰਦਾਸ਼ਤ ਤੋਂ ਬਾਹਰ ਹੋ ਜਾਂਦਾ। ਦੋਹਾਂ ਨੇ ਕੰਮ ਇੱਥੇ ਠੱਪ ਦਿੱਤਾ। ਕਮਾਲ ਨੇ ਦਵਾਈਆਂ ਵਾਲੀ ਅਲਮਾਰੀ 'ਚੋਂ ਗੋਲੀਆਂ ਵਾਲੀ ਸ਼ੀਸ਼ੀ ਕੱਢੀ, ਚਾਰ ਗੋਲੀਆਂ ਖਾਧੀਆਂ ਤੇ ਫਿਰ ਮਿਲਣ ਦਾ ਵਾਅਦਾ ਕਰਕੇ ਜੁਦਾ ਹੋ ਗਏ। ਦੂਜੇ ਦਿਨ ਰੋਸ਼ਨ ਨੂੰ ਪਤਾ ਲੱਗਾ ਕਮਾਲ ਐਮਰਜੈਂਸੀ 'ਚ ਜ਼ਿੰਦਗੀ ਦੀ ਜੰਗ ਕੈਂਸਰ ਦੇ ਸੱਪਾਂ ਨਾਲ ਲੜ ਰਿਹਾ ਸੀ। ਰੋਸ਼ਨ ਨੇ ਤਿੰਨੋਂ ਤਹਿਆਂ ਖਿੱਚ ਕੇ ਡੰਗੋਰੀ ਲੰਬੀ ਕੀਤੀ ਤੇ ਧਰਤੀ ਵੱਲ ਸੁੱਟੀ। ਉਹ ਡੰਗੋਰੀ ਨਾਲ ਗੱਲਾਂ ਕਰਨ ਲੱਗਾ, ਤੂੰ ਤਾਂ ਮੂਸਾ ਦੀ ਲਾਠੀ ਹੈ, ਕਮਾਲ ਦੀ ਬਿਮਾਰੀ ਤੇ ਦੇ ਫਿਰੌਨੀ ਤੂਫਾਨ 'ਚ ਪੁਲ ਬਣ ਕੇ ਜ਼ਿੰਦਗੀ ਦੀ ਯਾਤਰਾ ਪੂਰੀ ਕਰਨ ਦੇ, ਅਜਗਰ ਬਣ ਕੇ ਕਮਾਲ ਦੇ ਕੈਂਸਰ ਦਾ ਸੱਪ ਨਿਕਲ ਜਾ। ਪਰ ਕੈਂਸਰ ਦਾ ਸੱਪ ਬਹੁਤ ਹੀ ਤਾਕਤਵਰ ਸੀ, ਉਹਦੀ ਵਿਸ ਕੰਮ ਕਰ ਚੁੱਕੀ ਸੀ। ਡਾਕਟਰਾਂ ਨੇ ਕਮਾਲ ਦੇ ਪੇਟ ਦਾ ਆਪਰੇਸ਼ਨ ਕਰਕੇ ਪੇਟ ਖੋਲ੍ਹ ਕੇ ਦੁਬਾਰਾ ਬੰਦ ਕਰ ਦਿੱਤਾ। ਵਿਸ ਸਾਰੇ ਸਰੀਰ 'ਚ ਫੈਲ ਚੁੱਕੀ ਸੀ। ਕਮਾਲ ਕੁਝ ਦਿਨਾਂ ਦਾ ਪ੍ਰਾਹੁਣਾ ਸੀ, ਪਰ ਮਰਨ ਤੋਂ ਪਹਿਲਾਂ ਉਹਨੇ ਵਸੀਅਤ ਕੀਤੀ, ਮੈਂ ਆਪਣੀਆਂ ਅੱਖਾਂ ਦੀ ਰੋਸ਼ਨੀ ਨਾਲ ਰੋਸ਼ਨ ਦੀਆਂ ਅੱਖਾਂ ਦੇ ਦੀਵੇ ਚਾਨਣ ਦੀ ਲਾਟ ਵਾਂਗ ਜਗਮਗਾ ਦਿਆਂਗਾ, ਮੇਰੀਆਂ ਅੱਖਾਂ ਰੋਸ਼ਨ ਨੂੰ ਦੇ ਦਿਓ। ਰੋਸ਼ਨ ਦੀਆਂ ਅੱਖਾਂ ਲਈ ਰੋਸ਼ਨੀ ਦਾ ਦਾਨ ਆਪਣੇ ਪਿਆਰੇ ਬੇਲੀ ਦੀ ਮੌਤ ਦੇ ਦੁੱਖ ਦੀ ਭਰਪਾਈ ਤਾਂ ਨਹੀਂ ਸੀ, ਪਰ ਮੌਤ ਦੇ ਜ਼ਾਲਮ ਪੰਜਿਆਂ ਅੱਗੇ ਜੀਵਨ ਦੀ ਘੁੱਗੀ ਬੇਵਸ ਸੀ। ਕਮਾਲ ਨੇ ਮਰਨ ਵਾਲੇ ਵੇਲੇ ਕਿਹਾ, ਮੈਂ ਆਪਣੀ ਦੋਸਤੀ 'ਚ ਸਵਾਰਥੀ ਹਾਂ, ਮੈਂ ਕਿਸੇ ਹੋਰ ਕਮਾਲ ਨੂੰ ਤੇਰੇ ਬਾ ਕਮਾਲ ਮਿੱਤਰ ਦੀ ਜਗ੍ਹਾ ਨਹੀਂ ਲੈਣ ਦਿਆਂਗਾ, ਤੂੰ ਆਪਣੀਆਂ ਕਹਾਣੀਆਂ ਆਪ ਹੀ ਲਿਖੇਗਾ, ਬਾਕੀ ਦਾ ਨਾਵਲ ਵੀ ਆਪ ਹੀ ਪੂਰਾ ਕਰੇਗਾ, ਮੇਰੀਆਂ ਅੱਖਾਂ ਕਮਾਲ ਬਣ ਕੇ ਤੇਰੇ ਖਿਆਲ ਕਾਗਜ਼ ਤੇ ਢਾਲਦੀਆਂ ਰਹਿਣਗੀਆਂ। ਕਮਾਲ ਦੀ ਮੌਤ ਦਾ ਰੋਸ਼ਨ ਨੂੰ ਬਹੁਤ ਦੁੱਖ ਹੋਇਆ। ਆਖਿਰ ਰੋਸ਼ਨ ਦੀਆਂ ਅੱਖਾਂ ਦਾ ਆਪਰੇਸ਼ਨ ਸਫਲ ਰਿਹਾ। ਉਹ ਦਿਨ ਵੀ ਆ ਪਹੁੰਚਾ ਜਦ ਰੋਸ਼ਨ ਦੀਆਂ ਅੱਖਾਂ ਦੀ ਪੱਟੀ ਖੁੱਲ੍ਹਣੀ ਸੀ। ਉਹ ਸਭ ਤੋਂ ਪਹਿਲਾਂ ਕਮਾਲ ਨੂੰ ਦੇਖਣਾ ਚਾਹੁੰਦਾ ਸੀ। ਕਮਾਲ ਤਾਂ ਇਸ ਦੁਨੀਆਂ 'ਚ ਸੀ ਨਹੀਂ, ਪਰ ਉਹਦੀ ਇੱਛਾ ਮੁਤਾਬਕ ਕਮਾਲ ਦੀ ਬਹੁਤ ਵੱਡੀ ਤਸਵੀਰ ਉਹਦੇ ਮੰਜੇ ਦੇ ਸਾਹਮਣੇ ਰੱਖ ਦਿੱਤੀ ਗਈ ਸੀ। ਡਾਕਟਰ ਨੇ ਹੌਲੀ ਹੌਲੀ ਪੱਟੀ ਦੀਆਂ ਤਹਿਆਂ ਖੁੱਲ੍ਹ ਕੇ ਲਪੇਟਣੀਆਂ ਸ਼ੁਰੂ ਕਰ ਦਿੱਤੀਆਂ। ਰੋਸ਼ਨ ਦੀਆਂ ਅੱਖਾਂ ਤੇ ਰੂਨ ਦੇ ਦੋ ਫਹਿਹੇ ਹੀ ਰਹਿ ਗਏ, ਜਿਨ੍ਹਾਂ ਨੂੰ ਡਾਕਟਰ ਨੇ ਹੌਲੀ ਜਿਹੀ ਚੁੱਕਦੇ ਕਿਹਾ, ਉਦੋਂ ਤੱਕ ਅੱਖਾਂ ਨਾ ਖੁੱਲ੍ਹਣਾ ਜਦ ਤੱਕ ਮੈਂ ਕਹਾਂ ਨਾ, ਪਲਕਾਂ ਹੌਲੀ ਹੌਲੀ ਖੋਲ੍ਹਣਾ, ਤੇਜ਼ ਚਾਨਣ ਤਕਲੀਫ ਦੇ ਹੋਏਗਾ। ਡਾਕਟਰ ਦੇ ਕਹਿਣ ਮੁਤਾਬਕ ਰੋਸ਼ਨ ਨੇ ਹੌਲੀ ਹੌਲੀ ਅੱਖਾਂ ਖੋਲ੍ਹਣੀਆਂ ਸ਼ੁਰੂ ਕੀਤੀਆਂ। ਅੱਖਾਂ ਖੋਲ੍ਹੀਆਂ ਤਾਂ ਸਾਰਾ ਕੁਝ ਧੁੰਦਲਾ ਸੀ, ਸਾਹਮਣੇ ਕਮਾਲ ਦੀ ਤਸਵੀਰ ਬਿਲਕੁਲ ਧੁੰਦਲੀ, ਉਹ ਕੁਝ ਨਾ ਦੇਖ ਸਕਿਆ। ਇੱਕਦਮ ਅੱਖਾਂ ਬੰਦ ਕਰ ਲਈਆਂ, ਦਿਮਾਗ ਦੇ ਪਰਦੇ ਤੇ ਕਮਾਲ ਦੀ ਪੁਰਾਣੀ ਤਸਵੀਰ ਜਿਹੜੀ ਉਹਨੇ ਕਲਪਨਾ 'ਚ ਉਹਦੀ ਮਹਿਕ
ਉਹਦੀ ਆਵਾਜ਼ ਤੇ ਉਹਨੂੰ ਮਹਿਸੂਸ ਕਰਕੇ ਬਣਾਈ ਸੀ ਉਜਾਗਰ ਕੀਤੀ। ਉਹੀ ਹੱਸਦਾ ਮੁਸਕਰਾਉਂਦਾ ਕਮਾਲ, ਬਹਿਸ ਕਰਦਾ ਛਬੀਲਾ ਸਾਥੀ ਕਮਾਲ। ਡਾਕਟਰ ਦੀ ਆਵਾਜ਼ ਉਹਨੂੰ ਫਿਰ ਖਿਆਲਾਂ ਦੀ ਦੁਨੀਆ ਚੋਂ ਅਸਲੀ ਦੁਨੀਆ ਚ ਵਾਪਸ ਲਿਆਈ। ਜੋ ਕਹਿ ਰਿਹਾ ਸੀ ਰੋਸ਼ਨ, ਹੌਲੀ ਹੌਲੀ ਅੱਖਾਂ ਖੋਲੋ। ਰੋਸ਼ਨ ਨੇ ਫਿਰ ਪਲਕਾਂ ਤੇ ਜ਼ੋਰ ਪਾਇਆ, ਪਲਕਾਂ ਦੇ ਰੋਸ਼ਨਦਾਨ ਦੇ ਖਿੜਕ ਉੱਪਰ ਚੁੱਕਣੇ ਸ਼ੁਰੂ ਕੀਤੇ। ਰੋਸ਼ਨ ਬਿਲਕੁਲ ਦੇਖ ਸਕਦਾ ਸੀ, ਪਰ ਕਮਾਲ ਦੀ ਤਸਵੀਰ ਦੇਖ ਕੇ ਉਹਦੀ ਲੇਅਰ ਨਿਕਲ ਗਈ। ਉਹਦੀ ਕਲਪਨਾ ਦਾ ਕਮਾਲ ਬਿਲਕੁਲ ਵੱਖਰਾ ਸੀ। ਸਗੋਂ ਹਰ ਸ਼ੈ, ਹਸਪਤਾਲ ਦਾ ਕਮਰਾ, ਉਹਦਾ ਬਿਸਤਰਾ, ਮੇਜ਼, ਕੰਧ ਤੇ ਟੰਗਿਆ ਕਲਾਕ, ਸਭ ਆਪਣੀ ਆਪਣੀ ਜਗ੍ਹਾ ਤੇ ਆਪਣੀ ਭੌਤਿਕੀ ਵਜੂਦ ਚ ਮੌਜੂਦ ਸਨ। ਰੋਸ਼ਨ ਨੂੰ ਪਤਾ ਸੀ ਸਭ ਚੀਜ਼ਾਂ ਅੱਖਾਂ ਦੇ ਕੋਰਨੀਆਂ ਤੇ ਆਪਣਾ ਅਕਸ ਉਲਟਾ ਪਾਉਂਦੀਆਂ ਹਨ। ਉਲਟ ਅਕਸ ਦਿਮਾਗ ਦੇ ਪਰਦੇ ਤੇ ਸਿੱਧੀ ਤਸਵੀਰ ਖਿੱਚਦਾ ਹੈ। ਉਹਨੂੰ ਪੁੱਠੀਆਂ ਤੇ ਸਿੱਧੀਆਂ ਚੀਜ਼ਾਂ ਧੋਖਾ ਲੱਗੀਆਂ। ਉਹਨੂੰ ਡਾਕਟਰਾਂ ਦੀ ਜੇਤੂ ਮੁਸਕਰਾਹਟ ਵੀ ਧੋਖਾ ਲੱਗੀ। ਅੱਖਾਂ ਦੇ ਡੇਲਿਆਂ ਵਿੱਚ ਦੀ ਲੰਘਦੀਆਂ ਛਵੀਆਂ ਇੱਕ ਧੋਖਾ ਸਨ, ਪਰ ਜੋ ਚੀਜ਼ ਉਹ ਆਪਣੀ ਕਲਪਨਾ ਚ ਬਣਾਉਂਦਾ ਸੀ ਉਹ ਹਕੀਕਤ ਸਨ, ਦਿਲ ਦਿਮਾਗ ਦੇ ਨੇੜੇ ਸਨ। ਮੁਬਾਰਕਬਾਦ ਦੀਆਂ ਆਵਾਜ਼ਾਂ ਕਮਰੇ ਦੀ ਲਿਸ਼ਕ ਤੇ ਚਾਨਣ ਦੀ ਚਕਾਚੌਂਧ ਉਹਨੂੰ ਪਰੇਸ਼ਾਨ ਕਰਨ ਲੱਗੇ। ਰੋਸ਼ਨ ਸਾਰਾ ਕੁਝ ਦੇਖ ਸਕਦਾ ਸੀ ਪਰ ਖੁਸ਼ ਨਹੀਂ ਸੀ। ਸਾਰਾ ਕੁਝ ਦੇਖਦੇ ਹੋਏ ਉਹਨੂੰ ਲੱਗ ਰਿਹਾ ਸੀ ਕਿ ਅਸਲ ਚ ਹੁਣ ਉਹ ਅੰਨਾ ਹੋ ਚੁੱਕਾ ਸੀ। ਡਾਕਟਰ ਉਹਦੀ ਪਰੇਸ਼ਾਨੀ ਸਮਝ ਗਏ ਤੇ ਕਿਹਾ, ਜਸਟ ਹੁਣ ਨੂੰ ਟਾਈਮ ਲੱਗਣਾ। ਅੰਨੇ ਪੰਚ ਜੀਵਨ ਦੀਆਂ 40 ਬਹਾਰਾਂ ਮਹਿਸੂਸ ਕਰ ਚੁੱਕਾ ਸੀ। ਹੁਣ ਰੋਸ਼ਨ ਨੂੰ ਜ਼ਿੰਦਗੀ ਵੱਖਰੀ ਜਿਹੀ ਲੱਗ ਰਹੀ ਸੀ। ਮਨੋਵਿਗਿਆਨਕਾਂ ਨੇ ਥੈਰੇਪੀ ਦੇਣੀ ਸ਼ੁਰੂ ਕਰ ਦਿੱਤੀ। ਹੌਲੀ ਹੌਲੀ ਉਹ ਸਹਿਜ ਹੋਣ ਦੀ ਕੋਸ਼ਿਸ਼ ਕਰਨ ਲੱਗਾ। ਰੋਸ਼ਨ ਨੂੰ ਲੱਗ ਰਿਹਾ ਸੀ ਅੰਨੇ ਪੰਚ ਜੀਵਨ ਬਹੁਤ ਸੌਖਾ ਸੀ। ਲੋਕਾਂ ਦੀ ਜ਼ੁਬਾਨ ਕੁਝ ਕਹਿੰਦੀ ਤੇ ਅੱਖਾਂ ਕੁਝ ਹੋਰ, ਹੱਸਦੇ ਤੇ ਮਜ਼ਾਕ ਉਡਾਉਂਦੇ, ਚਿਹਰੇ ਦੁੱਖ ਦਿੰਦੇ। ਅੰਨੇ ਪੰਚ ਉਹ ਹਰ ਕਿਸੇ ਨੂੰ ਸੋਹਣਾ ਸੋਹਣਾ ਦੇਖਦਾ ਸੀ। ਥੈਰੇਪੀਆਂ ਦੇ ਨਾਲ ਨਾਲ ਲਿਖਣ ਪੜ੍ਹਨ ਦੀਆਂ ਕਲਾਸਾਂ ਵੀ ਲੈਣੀਆਂ ਸ਼ੁਰੂ ਕਰ ਦਿੱਤੀਆਂ ਤੇ ਬੜੀ ਛੇਤੀ ਲਿਖਣ 'ਚ ਰਵਾਨੀ ਆ ਗਈ। ਜਦੋਂ ਆਪਣੇ ਆਪ ਕੁਝ ਸੰਭਲਿਆ ਤਾਂ ਨਾਵਲ ਦਾ ਖਰੜਾ ਪੂਰਾ ਕਰਨ ਦੀ ਠਾਣੀ। ਲਿਖਣ ਬੈਠਾ ਤਾਂ ਕੁਝ ਲਿਖ ਹੀ ਨਾ ਸਕਿਆ, ਜਿਵੇਂ ਉਹਦੀ ਸੋਚ ਉਡਾਰੀ ਦੇ ਬੂਹੇ ਬੰਦ ਹੋ ਚੁੱਕੇ ਹੋਣ, ਉਹਦੀਆਂ ਸੋਚਾਂ ਦੇ ਆਲਣੇ ਨੂੰ ਜਿਵੇਂ ਜੰਦਾ ਲੱਗ ਗਿਆ ਹੋਵੇ। ਸੋਚ ਤੇ ਬਸ ਇੱਕ ਬੰਨ ਜਿਹਾ ਬਣ ਗਿਆ ਸੀ। ਚਿਹਰੇ ਤੇ ਲੱਗੀਆਂ ਦੋ ਰੋਸ਼ਨ ਅੱਖਾਂ ਨੇ ਦਿਲ ਤੇ ਰੂਹ ਦੀਆਂ ਅੱਖਾਂ ਖੋਲ ਲਈਆਂ ਸਨ। ਜਿੰਦਾ ਰਹਿਣ ਦਾ ਮਕਸਦ ਤਾਂ ਲਿਖਣਾ ਹੀ ਸੀ, ਉਹਨੂੰ ਲੱਗਾ ਜਿਵੇਂ ਜੀਵਨ ਉਦੇਸ਼ਹੀਣ ਹੋ ਗਿਆ ਹੋਵੇ। ਅੱਖਾਂ ਦੇ ਦੋ ਮੋਤੀਆਂ ਬਦਲੇ ਖਿਆਲਾਂ ਦੇ ਖਜ਼ਾਨੇ ਦਾ ਸੌਦਾ ਮਹਿੰਗਾ ਪੈ ਗਿਆ ਸੀ। ਉਹ ਬਹੁਤ ਪਰੇਸ਼ਾਨ ਹੋਇਆ, ਪਰੇਸ਼ਾਨੀ 'ਚ ਘਰੋਂ ਬਾਹਰ ਨਿਕਲਿਆ। ਬਾਹਰ ਕੁਝ ਬੱਚੇ ਬੰਟੇ ਖੇਡ ਰਹੇ ਸਨ। ਰੋਸ਼ਨ ਰੀਝ ਭਰੀਆਂ ਨਿਗਾਹਾਂ ਨਾਲ ਬੰਟੇ ਦੇਖਣ ਲੱਗਾ। ਜਦ ਮੇਰੀਆਂ ਅੱਖਾਂ ਦੇ ਬੰਟੇ ਬਾਹਰੀ ਦੁਨੀਆਂ ਦੇਖ ਨਹੀਂ ਸਕਦੇ ਸਨ, ਮੇਰੇ ਮਨ ਤੇ ਦਿਮਾਗ ਦੀ ਦੁਨੀਆਂ ਮੇਰੇ ਕਾਬੂ 'ਚ ਸੀ। ਹੁਣ ਅੰਦਰਲੀ ਦੁਨੀਆਂ ਬੰਟਿਆਂ ਵਾਂਗ ਮੇਰੀਆਂ ਉਂਗਲੀਆਂ 'ਚ ਖਿਸਕ ਗਈ ਹੈ। ਉਂਗਲੀਆਂ 'ਚ ਬੰਟੇ ਫਸਾ ਕੇ ਨਿਸ਼ਾਨਾ ਲਾਉਣ ਦੇ ਦੂਸਰੇ ਬੰਟੇ ਦੇ ਤੇ ਲੱਗਣ ਦਾ ਅਮਲ ਉਹਨੂੰ ਆਨੰਦ ਦੇਣ ਲੱਗਾ ਤੇ ਉਹ ਵੀ ਦੂਸਰੇ ਬੱਚਿਆਂ ਨਾਲ ਬੰਟੇ ਖੇਡਣ ਲੱਗਾ। ਖੇਡ ਮੁੱਕਣ ਤੱਕ ਰੋਸ਼ਨ ਦੋ ਬੰਟੇ ਜਿੱਤ ਚੁੱਕਿਆ ਸੀ। ਉਹਨੂੰ ਦੋਵੇਂ ਬੰਟੇ ਇੰਜ ਲੱਗ ਰਹੇ ਸਨ ਜਿਵੇਂ ਉਹਦੀਆਂ ਅੱਖਾਂ ਦੇ ਡੇਲੇ ਹੋਣ। ਬੰਟੇ ਅੱਖਾਂ ਤੇ ਸੂਰਜ ਵਿਚਕਾਰ ਰੱਖ ਕੇ ਦੇਖੇ ਤਾਂ ਉਹਨਾਂ 'ਚ ਨਿਕਲਦਾ ਚਾਨਣ ਅੱਖਾਂ ਨੂੰ ਦੁੱਖ ਦੇਣ ਲੱਗਾ। ਸਿਰਫ ਦੋ ਬੰਟੇ ਲੈ ਕੇ ਘੁੰਮਦਾ ਰਹਿੰਦਾ ਤੇ ਬੰਟੇ ਉਂਗਲੀਆਂ ਵਿੱਚ ਘੁਮਾਉਂਦਾ ਰਹਿੰਦਾ। ਇੱਕ ਦਿਨ ਇੰਜ ਹੀ ਘੁੰਮਦਾ ਘੁਮਾਉਂਦਾ ਸਿਨੇਮਾ ਘਰ ਲਾਗੇ ਵੀ ਲੰਘ ਰਿਹਾ ਸੀ। ਉਹਨੇ ਦੇਖਿਆ ਪੁਰਾਣੇ ਸਿਨੇਮਾ ਘਰਾਂ ਦੀਆਂ ਬਾਰੀਆਂ ਤੇ ਬੂਹੇ ਮੁਰੰਮਤ ਹੋਣ ਵਾਲੇ ਸਨ। ਚੱਲਦੀ ਫਿਲਮ ਦੀ ਆਵਾਜ਼ ਸਾਫ਼ ਸੁਣ ਰਹੀ ਸੀ। ਸਿਨੇਮਾ ਘਰ ਦੇ ਬਾਹਰ ਇੱਕ ਅੰਨਾ ਫਕੀਰ ਖੜਾ ਸੀ, ਆਪਣੇ ਕੱਦ ਬਰਾਬਰ ਡੰਡਾ ਫੜੀ, ਜਿਹਦੇ ਉੱਪਰਲੇ ਸਿਰੇ ਦੇ ਘੁੰਗਰੂ ਬੰਨੇ ਹੋਏ ਸਨ। ਜਦ ਉਹਨੂੰ ਫਿਲਮ ਦੇ ਵਾਰਤਾਲਾਪ ਚੰਗੇ ਲੱਗਦੇ ਤਾਂ ਘੁੰਗਰੂ ਜ਼ੋਰ ਨਾਲ ਛਣਕਾਉਂਦਾ। ਲੱਗਦਾ ਸੀ ਜਿਵੇਂ ਫਿਲਮ ਦੀ ਕਹਾਣੀ ਉਹਨੂੰ ਬਹੁਤ ਆਨੰਦ ਦੇ ਰਹੀ ਹੋਵੇ। ਦੂਸਰੇ ਹੱਥ ਦੀ ਤਲੀ ਕਾਸਾ ਬਣੀ ਖੈਰ ਪੈਣ ਦੀ ਉਡੀਕ ਕਰ ਰਹੀ ਸੀ। ਰੋਸ਼ਨ ਨੇ ਦੋਵੇਂ ਬੰਟੇ ਉਹਦੀ ਕਾਸਾ ਨੂੰ ਵੀ ਤਲੀ ਤੇ ਰੱਖ